ਸ੍ਰੀ ਅਕਾਲ ਭਾਈ ਜਸਵੀਰ ਸਿੰਘ ਜੀ ਖਡੂਰ ਸਾਹਿਬ ਵਾਲੇ ਆਪ ਜੀ ਨੂੰ 10 ਮਿੰਟ ਲਈ ਸਤਿਗੁਰੂ ਪਾਤਸ਼ਾਹ ਦੀ ਬਾਣੀ ਦਾ ਸ਼ਬਦ ਸਰਵਣ ਕਰਾਉਣਗੇ। ਉਹਨਾਂ ਤੋਂ ਬਾਅਦ ਖਡੂਰ ਸਾਹਿਬ ਦਾ ਰਾਗੀ ਜਥਾ ਬੜਾ ਹਰਮਨ ਪਿਆਰਾ ਜਥਾ ਭਾਈ ਸਾਹਿਬ ਭਾਈ ਰਾਜਵੀਰ ਸਿੰਘ ਜੀ ਉਹਨਾਂ ਦਾ ਸਮਾਂ ਹੈ, ਸੋ ਉਹ ਵੀ ਇਹਨਾਂ ਦੇ ਬਾਅਦ ਸਟੇਜ ਉੱਪਰ ਆਉਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਬੀਰ ਸੰਤ ਮੂਹੇ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪੂਰੇ, ਜੋ ਹਟੈ ਹਟ ਮੁਕਾਏ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾ। ਓੜਕ ਨਿਭ ਹੀ ਪ੍ਰੀਤ ਸੇਵਕ ਕੀ, ਓੜਕ ਨਿਭ ਹੀ ਪ੍ਰੀਤ, ਓੜਕ ਨਿਭ ਹੀ ਪ੍ਰੀਤ ਸੇਵਕ ਕੀ, ਓੜਕ ਨਿਭ ਹੀ ਪ੍ਰੀਤ। ਜੀਵਤ ਸਾਹਿਬ ਸੇਵੇ ਆਪਣਾ, ਜੀਵਤ ਸਾਹਿਬ ਸੇਵੇ ਆਪਣਾ, ਚੱਲ ਤੇਰਾ ਕਿਉ ਜੀਵ, ਚੱਲ ਤੇਰਾ ਕਿਉ ਜੀਵ, ਸੇਵਕ ਕੀ ਓੜਕ ਨਿਭ ਹੀ ਪ੍ਰੀਤ, ਸੇਵਕ ਓੜਕ ਨਿਭ ਹੀ ਪ੍ਰੀਤ। ਮਨ ਮੋਹ ਤਿਸਤੇ ਮੁਖ ਨੇ
सहज आनंद रखियो ग्रह पीतल उठियाहू आकिया मैं उठ सोई कर आकिया मैं भूख सोई कर सुखा सोग हरख नहीं जाने ओ जो जो हुक्म भयो साहिब का सो माथे ने माने ओ भयो कृपाल ठाकुर सेवक का सवरे हलत पलाता धन सेवक सफलियो आया धन सेवक सफल आया जिन नानक खसम पछाता जिन नानक खसम पछाता धन सेवक सफलियो आया धन सेवक सफलियो आया जिन नानक खसम पछाता जिन नानक खसम पछाता सेवक की ओढ़क निभही प्रीत सेवक की ओढ़क निभही प्रीत जीवत साहिब सेवियो अपना जीवत साहिब सेवियो अपना चल तेरा राखियो चीत चल तेरा राखियो चीत सेवक की ओढ़क निभही प्रीत सेवक की ओढ़क निभही प्रीत सेवक की ओढ़क निभही प्रीत वाहिगुरु वाहिगुरु जी का खालसा वाहिगुरु जी की फतेह। ਇਹ ਸਨ ਭਾਈ ਜਸਵੀਰ ਸਿੰਘ ਜੀ ਖਡੂਰ ਸਾਹਿਬ ਵਾਲੇ ਜਿਨ੍ਹਾਂ ਨੇ ਇੱਕ ਸ਼ਬਦ ਦੀ ਹਾਜ਼ਰੀ ਲਵਾਈ ਹੈ। ਸੋ ਹੁਣ ਭਾਈ ਰਾਜਵੀਰ ਸਿੰਘ ਜੀ 10 ਮਿੰਟ ਦੀ ਇੱਕ ਸ਼ਬਦ ਦੀ ਹਾਜ਼ਰੀ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਵਾਉਣਗੇ। ਸਿੰਘ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ ਵਿੱਚ ਸੱਜ ਬੈਠੇ ਨੇ ਔਰ ਭਾਈ ਰਾਜਵੀਰ ਸਿੰਘ ਜੀ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਮਤਿ ਵਿਚਾਰਾਂ ਦੀ 2-4 ਮਿੰਟ ਲਈ ਆਪ ਜੀ ਨਾਲ ਸਾਂਝ ਪਾਉਣਗੇ। ਸੋ ਇਸ ਸਮਾਗਮ ਦੇ ਵਿੱਚ ਜਿੱਥੇ ਤੱਕ ਵੀ ਆਵਾਜ਼ ਆ ਰਹੀ ਹੈ ਜਿਸ ਮਾਈ ਭਾਈ ਨੇ ਜਲ ਪਾਣੀ ਛੱਕ ਲਿਆ ਹੈ ਸੋ ਸੰਗਤ ਵਿੱਚ ਆ ਕੇ ਬਿਰਾਜਮਾਨ ਹੋਵੋ ਜੀ, ਕਿਉਂਕਿ ਬਿਨ ਭਾਗਾਂ ਸਤਸੰਗ ਨਾ ਲੱਭੈ ਬਿਨ ਸੰਗਤ ਮੈਲ ਭਰੀਜੈ ਜੀ। ਉਹ ਮਹਾਂਪੁਰਸ਼ਾਂ ਦੀ ਨਿੱਘੀ ਯਾਦ ਔਰ ਅੱਜ ਦਾ ਇਹ ਦੁਸ਼ਹਿਰੇ ਦਾ ਸਮਾਗਮ ਸਮਰਪਿਤ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜੁੜਨ ਦਾ ਯਤਨ ਕਰੀਏ। ਆਓ ਜੁੜੀਏ ਕੀਰਤਨ ਦੇ ਨਾਲ ਭਾਈ ਸਾਹਿਬ ਭਾਈ ਰਾਜਵੀਰ ਸਿੰਘ ਜੀ ਖਡੂਰ ਸਾਹਿਬ ਵਾਲੇ ਇੱਕ ਸ਼ਬਦ ਦੀ ਹਾਜ਼ਰੀ ਉਪਰੰਤ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
सहया न जाए ए हो बिछोड़ा सहया न जाए सतगुर मिले मिले मिलाए सतगुर मिले मिले मिलाए ए हो बिछोड़ा सहया न जाए ए हो बिछोड़ा रसना नाम सब कोई कहे सतगुर से सतगुर मिले ता मिले मिलाए सतगुर मिले ता मिले मिलाए बिछोड़ा सहया न जाए सतगुर मिले ता मिले सुपाए सतगुर मिले ता मिले सुपाए ए हो
ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ। ਇਹੋ ਵਿਛੋੜਾ ਸਹਿਆ ਕਰੀਏ ਸਾਰੇ ਮਾਈ ਭਾਈ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੇ ਤੁਰਕੀ ਬਾਣੀ ਦਾ ਰਸ ਭਿੰਨਾ ਕੀਰਤਨ ਸਰਵਣ ਕੀਤਾ। ਧੰਨ ਸੇਵਕ ਸਫਲ ਉਹ ਆਇਆ ਜਿਨ ਨਾਨਕ ਖਸਮ ਪਛਾਤਾ। ਉਸ ਸੇਵਕ ਦਾ ਆਉਣਾ ਧੰਤਾ ਦੇ ਯੋਗ ਹੈ ਜਿਸ ਸੇਵਕ ਨੇ ਇਸ ਧਰਤੀ ਤੇ ਆ ਕੇ ਉਸ ਮਾਲਕ ਨੂੰ ਪਛਾਣਿਆ ਹੈ। ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਰਾਗ ਸੋਰਠ ਵਿੱਚ ਜ਼ਿਕਰ ਕੀਤਾ, ਹਜ਼ੂਰ ਕਹਿੰਦੇ ਨੇ
मात गर्भ मह आपन सिमरन दे तह तुम राखन हारे। हे अकाल पुरख, जदों बच्चा माता दे उदर विच हुंदा है उदों तुसी अपना सिमरन दे के ते उस दे जठरागण अग्नि तो रखिया करदे हो। सत्संग जी, ओ बच्चा माता दे उदर विच अकाल पुरख वाहेगुरु परमेश्वर का सिमरन करता है। कल आया खसम विसार दुनी चित लाया। जदों उस बच्चे का जन्म हुंदा है संसार ते आउंदा है धरती ते आउंदा है उनू मालक विसर जांदा है, उहदा चित दुनिया नाल लग जांदा है। पर जिहड़े सतपुरख परोपकारी सेवा ते सिमरन दे पुंज आउंदे ने, सत्संग जी दुनिया दे विच आ करके भी उन्हां दा चित सिमरन विच जुड़िया रहिंदा है।